संसार के कोने कोने विच वसदे पंजाबियां तक विरसे की खुशबू पहुंचाउंदा यह है वतनो दूर रेडियो। दिस इज वतनो दूर रेडियो। वतनो दूर रेडियो विच तुहाडा सारिआं दा दोस्त सुखी निजर तुहाडा सारिआं दा सत्कार करदा है ते सिजदा करदा है कनेडा विच मेहनत करके तरक्की कर रहे सारे परिवारां दा जिन्हां ने वतन तो दूर आके इत्थे खुशहाली दे महल बनाए ने ते वतनों दूर सिजदा करदा है उन्हां सारे सिरड़ी इंसानां दा जिन्हां ने इस वतन दीआं तरक्कियां दीआं कहानियां लिखियां ने। वतनों दूर रेडियो सिर चकाउंदा है उन्हां सारे दोस्तां नूं जिन्हां अपनी कामयाबी दे नाल इत्थों दी धरती ते इत्थों दे लोकां नूं दस्सिआ है कि साडी शान वखरी। वतनों दूर हुण कैनेडा विच वसदे पंजाबियां लई पंजाबी संगीत पंजाबी जवान ते पंजाबी विरसे दी खुशबू पहुंचाउण लई लैके आया है वतनों दूर रेडियो। दिस इज वतनों दूर रेडियो। लिसन लाइव वतनों दूर रेडियो विद सुखी निचर। What makes the festive season extra special? You guessed it right. Pizza Depot's range of specialty pizzas. From slices for a solo celebration to feasts for a large gathering. Get it all at Pizza Depot. Wishing you all a joyous festive season and a happy new year. दोस्तों तोड़े शहर च खुल गया एक अजिहा सलून जिथे बिना कैंची दे तोड़ी दाढ़ी कल कीती जावेगी। जी हाँ, अमन कर्ली बियर्ड। इस सैलून च तोड़ी दाढ़ी ते कुंडल पाए जांदे ने ते बहुत वधिया तरीके दे नाल सेट कीती जांदी है। ये लोकेशन ब्रामटन दे 136 डेकर हॉलो सर्कल दे विच है ते नंबर 4372458500। ओ नवा ले लिया ट्रक तेरे यार ने बाबे आंदे चल चली भाई। अज किथे चलिया? ओए अज पंजाब स्पोर्ट्स कनेडा वालेयां दे चलिया। ओथे की है? ओए नंबर 1 ट्रैक सूट अते स्पोर्ट्स दा हर तरह दा समान, स्पोर्ट्स लई हर तरह दी यूनिफॉर्म, स्कूलां लई बच्चियां दीआं खूबसूरत वर्दियां खरीदण लई। हमेशा याद रखो पंजाब स्पोर्ट्स कनेडा 9057897664 ते हरदल अजीज बलवीर संधू नू हमेशा याद रखो। जे चन चो चाननी मुक जावे सागर चो पानी सुक जावे हर दिल दी धड़कन रुक जावे ता हो सकदा तेनू भुल जावा। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਰੋਸ਼ਨ ਪ੍ਰਿੰਸ ਅਤੇ ਤੁਸੀਂ ਸੁਣ ਰਹੇ ਹੋ ਵਤਨੋ ਦੂਰ ਰੇਡੀਓ। ਜੀ ਹਾਂ ਦੋਸਤੋ, ਸਵਾਗਤ ਹੈ ਤੁਹਾਡਾ ਵਤਨੋ ਦੂਰ ਪ੍ਰੋਗਰਾਮ ਦੇ ਵਿੱਚ, ਔਰ ਤੁਸੀਂ ਟਿਊਨ ਇਨ ਕਰ ਚੁੱਕੇ ਹੈਗੇ ਹੋ 1320 ਫ੍ਰੀਕੁਐਂਸੀ 'ਤੇ। ਮੈਂ ਤੁਹਾਡਾ ਦੋਸਤ ਅਤੇ ਹੋਸਟ ਪਵਨ ਤਲਵਾਰ ਤੁਹਾਨੂੰ ਜੀ ਐਂ ਕਹਿੰਦੇ ਹੈਗੇ ਹਾਂ ਵੈਲਕਮ ਟੋਰਾਂਟੋ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਵੈਰੀ ਗੁੱਡ ਮੋਰਨਿੰਗ। ਅਤੇ ਤੁਸੀਂ ਸੁਣ ਰਹੇ ਹੋ ਜੀ ਵਤਨੋਂ ਦੂਰ ਦੀ ਇਸ ਮਹਿਫਲ ਨੂੰ, ਔਰ ਸਾਡਾ ਤੁਹਾਡਾ ਸਾਥ ਰਹੇਗਾ ਠੀਕ 10:11 ਤੱਕ, ਔਰ ਠੀਕ ਮਾਫ ਕਰਨਾ 11 ਤੋਂ ਲੈ ਕੇ 12 ਤੱਕ ਜੀ। ਅਤੇ ਠੀਕ ਹੈ ਜੀ, ਹਾਂ, ਅਤੇ ਉਮੀਦ ਕਰਦੇ ਹਾਂ ਕਿ ਤੁਸੀਂ ਜਿੱਥੇ ਵੀ ਸਾਡਾ ਪ੍ਰੋਗਰਾਮ ਸੁਣ ਰਹੇ ਹੋਵੋਗੇ ਬਹੁਤ ਹੀ ਵਧੀਆ ਹੋਵੋਗੇ, ਔਰ ਤੁਹਾਡਾ ਅੱਜ ਦਾ ਦਿਨ ਜਿਹੜਾ ਜੀ ਬਹੁਤ ਵਧੀਆ ਜਾਊਗਾ। ਤੋ ਅੱਜ ਦੇ ਸ਼ੁਭਕਾਮਨਾ ਦੇ ਨਾਲ ਆਪਾਂ ਅੱਜ ਦੇ ਪ੍ਰੋਗਰਾਮ ਦਾ ਆਗਾਜ਼ ਕਰਦੇ ਹੈਗੇ ਹਾਂ। ਤੁਸੀਂ ਸਾਡੇ ਨਾਲ ਸਟੂਡੀਓ ਦੇ ਵਿੱਚ ਸਾਂਝ ਪਾਉਣੀ ਹੈਗੀ ਹੈ, ਅਤੇ ਹਮੇਸ਼ਾ ਦੀ ਤਰ੍ਹਾਂ ਸਾਡਾ ਸਟੂਡੀਓ ਦਾ ਨੰਬਰ 905-799-905-799-905-799-0999, ਔਰ 1320 ਫ੍ਰੀਕੁਐਂਸੀ 'ਤੇ ਆਉਂਦੇ ਹੋਏ ਸਾਰੇ ਹੀ ਪ੍ਰੋਗਰਾਮਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਸਾਡੇ ਤੋਂ ਪਹਿਲਾਂ ਚਾਵਲਾ ਜੀ ਨੇ ਬਹੁਤ ਵਧੀਆ ਪ੍ਰੋਗਰਾਮ ਪੇਸ਼ ਕੀਤਾ, ਅਤੇ ਹੁਣ ਵਾਰੀ ਹੈਗੀ ਹੈ ਸੁਖੀ ਨਿਜਰ ਟੀਮ ਦੀ, ਅਤੇ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਜੀ ਇਸ ਵੇਲੇ ਆਪਣਾ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਗਏ ਹੈਗੇ ਹਾਂ, ਔਰ ਤੁਸੀਂ ਹਮੇਸ਼ਾ ਦੀ ਤਰ੍ਹਾਂ ਸਾਡੇ ਨੂੰ ਪਿਆਰ ਦਿੰਦੇ ਹੋ, ਗੱਲਾਂ ਬਾਤਾਂ ਕਰਦੇ ਹੋ। ਤੁਹਾਡਾ ਆਪਣਾ ਪ੍ਰੋਗਰਾਮ ਹੈਗਾ ਆ, ਤੁਸੀਂ ਸਾਡੀ ਵਤਨੋਂ ਦੂਰ ਦੀ ਸਾਰੀ ਫੈਮਿਲੀ ਹੈਗੇ ਹੋ। ਦੇਖੋ ਨਾਮ ਦੇ ਵਿੱਚ ਵੀ ਕਹਿੰਦੇ ਨਾ ਗਾਗਰਮੇ ਸਾਗਰ ਜਿਹੜਾ ਹੈਗਾ ਜੀ ਉਹ ਸਮਾਇਆ ਹੁੰਦਾ। ਵਤਨੋਂ ਦੂਰ ਦਾ ਮਤਲਬ ਵੀ ਵਤਨ ਤੋਂ ਆਪਾਂ ਦੂਰ ਤੋਂ ਬੈਠੇ ਹਾਂ, ਆਪਣੇ ਪੰਜਾਬ ਤੋਂ ਆਪਾਂ ਦੂਰ ਬੈਠੇ ਹਾਂ,
लेकिन अज जे आप देखिए तो आप ब्रैम्पटन मिसिसागा दे विच अपना पंजाब जिहड़ा हैगा वह बनाया होया ये मैनू लगता कि पंजाबियों की मेहनत के सिरा जांदा आ कि जिन्होंने इत्थे आके इन्नियां मेहनतां कीतियां अपनियां कामयाबियां बनाईयां अपनी कम्यूनिटी नूं डिवैलप कीता आपां अपने गुरु घर बनाए अपनियां दुकानां अपने बिजनेस अपने एम्पायरस जिहड़ियां हैगियां खड़ियां कीतियां ते अज आपां माण दे नाल इस कैनेडा दी धरती दे विच सिर च उच्चा चक के जिहड़ा जी गलबात कर रहे हैगियां। सो सारे ही उन्हां सारियां नूं साडे वल्लों सलाम हैगे आ जिन्हां ने पहलां आ के साडे लई जिहड़े अज दे माहौल नूं सिरजिया सुखावां कीता और क्योंकि जदों आपां पुराने बजुर्गां नाल गल्लां बातां करदे हां ते इन्ना आसान नहीं सीगा बहुत आके इत्थे घालणा घालणियां पईआं और चाहे रेसिज़म की गल करिए चाहे अपरचुनिटीज़ की गल करिए फैक्ट्रियां दे विच शुरुआतां करके बहुत मेहनत करके जिहड़ी जी साडी कम्यूनिटी अज इत्थे पहुंची हैगी आ ते असीं दिलों सारिआं नूं बहुत सलाम करदे हां प्यार करदे हां रिस्पैक्ट करदे हां उन्हां सारे ही साढ़े जिहड़े पुराने कह सकदे हां कि जिहड़े पहलां दे बंदे जिहड़े साडे कोल इत्थे पहुंचे सीगे चाहे उन्होंने गुरु घर दीआं स्थापनावां कीतीआं बिजनेस दी स्थापनावां कीतीआं ते सारिआं दा बहुत बहुत आपां रिगार्ड करदे हां जी। नवें साल दे विच कहिंदे वैसे भी रिगार्ड जिहड़ा हैगा करना चाहीदा ते आपां नाल दी नाल स्वागत करदे हां जी साडे टीम मैंबर संधू साहब दा और स्वागत है जी आप जी दा संधू साहब। सत श्री अकाल जी सारिआं नूं, सारिआं नूं बहुत बहुत वैलकम तुहाडा साडा वतन दूर दे उपर जिहड़े सानूं रेडियो ते गड्डियां ट्रकां कारां 'च सुन रहे ने जी। ਤੁਸੀਂ ਭਾਜੀ ਟੌਪਿਕ ਬਹੁਤ ਸੋਹਣਾ ਸ਼ੁਰੂ ਕੀਤਾ, ਗੱਲਬਾਤ ਬੜੀ ਵਧੀਆ ਕੀਤੀ ਹੈ ਕਿ ਕਿਉਂਕਿ ਜਦੋਂ ਵੀ ਆਉਂਦੇ ਨਾ ਵੀ ਆਪਾਂ ਜਦੋਂ ਕਿਸੇ ਨਵੇਂ ਦੇਸ਼ 'ਚ ਜਾਂਦੇ ਹਾਂ ਅਤੇ ਜਦੋਂ ਆਪਾਂ ਨੂੰ ਉੱਥੇ ਕਿ ਆਪਣਾ ਨਹੀਂ ਲੱਭਦਾ ਤਾਂ ਆਪਾਂ ਬੜਾ ਮਿਸ ਕਰਦੇ ਹਾਂ। ਭਾਜੀ ਮੈਂ ਜਦੋਂ ਦਾ ਵੀ ਮੈਂ ਇੱਥੇ ਆਇਆ ਨਾ ਕੈਨੇਡਾ ਅਤੇ ਬ੍ਰੈਂਪਟਨ 'ਚ ਮੈਨੂੰ ਆਉਣ ਦਾ ਮੌਕਾ ਮਿਲਿਆ ਸਿੱਧਾ ਹੈ ਨਾ, ਅਤੇ ਭਾਜੀ ਮੈਂ ਸੱਚੀ ਕਹਾਂ ਮੈਨੂੰ ਤਾਂ ਪੰਜਾਬ ਦੀ ਜਿਹੜੀ ਇੱਕ ਵਾਰ ਵੀ ਮਿਸਿੰਗ ਨਹੀਂ ਹੋ ਸਕਿਆ ਕਿਉਂਕਿ ਮੈਨੂੰ ਹਰ ਜਗ੍ਹਾ 'ਤੇ ਹਰ ਏਰੀਏ 'ਚ ਪੰਜਾਬੀ ਨਜ਼ਰ ਆਇਆ, ਜੇ ਗੱਡੀਆਂ 'ਚ ਕਹਾਂ ਬੱਸਾਂ 'ਚ ਕਹਾਂ ਜੇ ਮੈਂ ਟ੍ਰੇਨਾਂ 'ਚ ਕਹਾਂ ਜੇ ਮੈਂ ਰੈਸਟੋਰੈਂਟਾਂ 'ਚ ਕਹਾਂ ਜੇ ਮੈਂ ਔਨ ਵਾਕਿੰਗ ਸੀਟਸ 'ਚ ਕਹਾਂ ਤਾਂ ਸਾਰੇ ਸਾਡੇ ਪੰਜਾਬੀ ਭਰਾ ਸਾਨੂੰ ਦਿਸਦੇ ਨਜ਼ਰ ਆਉਂਦੇ ਆ। ਸੋ ਪੰਜਾਬ ਦੀ ਜਿਹੜੀ ਮਹਿਕ ਹੈ ਜਿਹੜੀ ਸਾਨੂੰ ਇੱਥੇ ਵੀ ਉੱਨੀ ਮਹਿਸੂਸ ਹੁੰਦੀ ਹੈ, ਪਰ ਨੋ ਡਾਊਟ ਕਿ ਸਾਨੂੰ ਪਿੰਡ ਦੇ ਆਪਣਾ ਯਾਦ ਆਉਂਦਾ ਹੀ ਆ, ਉਹ ਤਾਂ ਉਹ 'ਚ ਕੋਈ ਸ਼ੱਕ ਨਹੀਂ ਹੈ ਕਿਉਂਕਿ ਪਿੰਡ ਦੇ ਪਿੰਡ ਹੀ ਆ ਫਿਰ ਆਪਣਾ, ਹੈ ਨਾ ਭਾਅ ਜੀ। ਸੋ ਅੱਜ ਦੇ ਵੈਦਰ ਦੀ ਆਪਾਂ ਗੱਲ ਕਰ ਦਿੰਦੇ ਹਾਂ ਜੀ, ਅੱਜ ਦਾ ਵੈਦਰ ਹੈਗਾ ਜੀ 1 ਡਿਗਰੀ ਟੈਂਪਰੇਚਰ ਹੈ ਜੀ ਅਤੇ ਨਾਲੇ ਜਿਹੜਾ ਹੈਗਾ ਆ -2 ਜਿਹੜਾ ਫੀਲ ਲਾਈਕ ਹੈ -2 ਆ। ਮੈਂ ਸਵੇਰੇ ਜਦੋਂ ਉੱਠਿਆ ਸੀ ਮੈਂ ਗੱਡੀ ਸਟਾਰਟ ਕੀਤੀ ਤਾਂ ਵੇਖਿਆ ਕਿ ਹਲਕੀ ਜੀ ਆਈਸ ਜੰਮੀ ਸੀਗੀ, ਪਰ ਠੰਡ ਮਤਲਬ ਮੈਂ ਆਪਾਂ ਕਹਾਂਗੇ ਵੀ ਅਜੇ ਸ਼ੁਰੂ ਨਹੀਂ ਹੋਈ, ਅਜੇ ਠੰਡ ਦੀ ਬਸ ਸ਼ੁਰੂਆਤ ਹੋ ਰਹੀ ਆ ਹੌਲੀ ਹੌਲੀ। ਸੋ ਤੁਸੀਂ ਆਪਣੇ ਜਿਹੜੇ ਲੋੜੀਂਦੇ ਕੱਪੜੇ ਉਹ ਨਾਲ ਲੈ ਕੇ ਚੱਲੋ, ਗਲਵਸ ਲੈ ਕੇ ਚੱਲੋ, ਹੈ ਨਾ, ਕਦੇ ਵੀ ਟੈਂਪਰੇਚਰ ਵੱਧ ਘੱਟ ਸਕਦਾ ਆ, ਪਰ ਅੱਜ ਦਾ ਜਿਹੜਾ ਦਿਨ ਹੈ ਉਹ ਕਾਫੀ ਹੱਦ ਤੱਕ ਠੀਕ ਆ। ਥੈਂਕ ਯੂ ਜੀ। ਜੀ ਬਿਲਕੁਲ, ਔਰ ਆਪਾਂ ਗੱਲਬਾਤ ਕਰ ਰਹੇ ਸੀਗੇ ਜੀ ਪੁਰਾਣੇ ਲੋਕਾਂ ਦੀਆਂ ਜਿਹੜੀਆਂ ਮਿਹਨਤਾਂ ਕੀਤੀਆਂ ਹੈਗੀਆਂ ਔਰ ਕੈਨੇਡਾ ਦੇ ਵਿੱਚ ਵੀ ਜਿਹੜਾ ਸਿਸਟਮ ਹੈਗਾ ਉਹਦੇ ਵਿੱਚ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਤਕਰੀਬਨ ਜਿਹੜੀਆਂ ਵੋਟਾਂ ਦੀ ਜਿਹੜਾ ਸਿਸਟਮ ਸ਼ੁਰੂ ਹੋਇਆ ਉਹ ਤਕਰੀਬਨ 1867 ਜਿਹੜਾ ਹੈਗਾ ਜੀ ਬ੍ਰਿਟਿਸ਼ ਨੌਰਥ ਅਮਰੀਕਾ ਐਕਟ ਦੇ ਸੰਬੰਧ ਦੇ ਨਾਲ ਇਹ ਚੀਜ਼ਾਂ ਸ਼ੁਰੂ ਹੋਈਆਂ ਔਰ ਇੰਡੀਅਨਸ ਲੋਕਾਂ ਨੂੰ ਜਦੋਂ ਆਪਣੇ ਲੋਕ ਆਉਣੇ ਸ਼ੁਰੂ ਹੋਏ ਅਤੇ ਉਹਦੇ ਤੋਂ ਵੀ ਕਾਫੀ ਸਮਾਂ ਬਾਅਦ ਜਿਹੜਾ ਸਾਡੇ ਲੋਕਾਂ ਨੂੰ ਉਹਦੇ ਲਈ ਵੀ ਸੰਘਰਸ਼ ਕਰਨਾ ਪਿਆ ਉਹਦੇ ਆਪਾਂ ਜ਼ਰੂਰ ਗੱਲਬਾਤ ਕਰਾਂਗੇ ਅੱਗੇ ਚੱਲ ਕੇ ਕਿ ਕਿਵੇਂ ਆਪਣੇ ਲੋਕਾਂ ਨੂੰ ਜਿਹੜਾ ਹੈਗਾ ਜੀ ਵੋਟਾਂ ਦਾ ਅਧਿਕਾਰ ਮਿਲਿਆ ਅਤੇ ਕਿਵੇਂ ਅੱਗੇ ਜਿਹੜੀਆਂ ਸਿਸਟਮ ਚੱਲਿਆ। ਅੱਛਾ, ਵੋਟਾਂ ਦੀ ਗੱਲ ਚੱਲੀ ਹੈ ਅਤੇ ਗੱਲ ਰਾਜਨੀਤੀ ਵੱਲ ਵੀ ਜਾਂਦੀ ਹੈ। ਬਿਲਕੁਲ ਭਾਜੀ, ਬਿਲਕੁਲ। ਔਰ ਚਾਹੇ ਆਪਾਂ ਕਹਿੰਦੇ ਹੁੰਦੇ ਨਾ ਕਿ ਪੰਜਾਬੀ ਜਿਹੜੇ ਹੈਗੇ ਨੇ ਉਹ ਪਹਿਲਾਂ ਤੋਂ ਹੀ ਸਿਆਸਤ ਦੇ ਨਾਲ ਉਹਨਾਂ ਦਾ ਸੰਬੰਧ ਰਹਿੰਦਾ ਜੀ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚੋਂ ਕਹਿੰਦੇ ਸੱਥਾਂ ਦੇ ਵਿੱਚੋਂ ਰਾਜਨੀਤੀ ਜਿਹੜੀ ਹੈਗੀ ਆ ਜੀ ਉਹ ਸ਼ੁਰੂ ਹੁੰਦੀ ਆ। ਬਿਲਕੁਲ ਭਾਜੀ। ਅਤੇ ਰਾਜਨੀਤੀ ਜਿਹੜੀ ਚਾਹੇ ਆਪਾਂ ਇੱਥੇ ਦੇਸ਼ ਦੇ ਵਿੱਚ ਵਿਦੇਸ਼ ਦੇ ਵਿੱਚ ਆਏ ਹੈਗੇ ਹੋ ਅਤੇ ਉਹ ਜਿਹੜੀ ਰਾਜਨੀਤੀ ਹੈਗੀ ਆ ਉਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਆਪਾਂ ਇੱਥੇ ਵੀ ਲੈ ਕੇ ਆਏ ਹੈਗੇ ਹਾਂ, ਮਿਹਨਤਾਂ ਕਰਦੇ ਹੈਗੇ ਹਾਂ, ਤਾਂ ਹੀ ਅੱਜ ਜਿਹੜਾ ਸਾਡੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਜੇ ਆਪਣੇ ਪੰਜਾਬੀ ਜਿਹੜਾ ਯੂਥ ਹੈਗਾ ਆ ਜਾਂ ਪੰਜਾਬੀਆਂ ਦੀ ਜਿਹੜੀ ਇੰਨੀ ਜ਼ਿਆਦਾ ਗਿਣਤੀ ਆ ਉਹ ਤਾਂ ਹੀ ਹੋ ਪਾਈ ਆ ਜਦੋਂ ਸਾਡਾ ਇੰਟਰਸਟ ਜਿਹੜਾ ਹੈਗਾ ਇਹਨਾਂ ਦੇ ਵਿੱਚ ਪਹਿਲਾਂ ਤੋਂ ਰਿਹਾ ਹੈਗਾ, ਚਾਹੇ ਪੈਂਚਾਂ ਸਰਪੰਚਾਂ ਦੀਆਂ ਵੋਟਾਂ ਹੋਣ, ਚਾਹੇ MLAs ਦੀਆਂ ਵੋਟਾਂ ਹੋਣ, MPs ਦੀਆਂ ਵੋਟਾਂ ਹੋਣ, ਕਿਉਂਕਿ ਪੰਜਾਬੀਆਂ ਨੇ ਆਜ਼ਾਦੀ ਦੀ ਜਿਹੜੀ ਲੜਾਈ ਹੈਗੀ ਆ ਉਹਦੇ ਵਿੱਚ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਉਹ ਸ਼ੁਰੂ ਤੋਂ ਹੀ ਇਸ ਗੱਲ ਦੇ ਵਿੱਚ ਹਮੀ ਰਹੇ ਹੈਗੇ ਆ ਕਿ ਹਮੇਸ਼ਾ ਜਿਹੜੀ ਗਵਰਨੈਂਸ ਹੈਗੀ ਆ ਉਹਦੇ ਵਿੱਚ ਤੁਹਾਡੀ ਭਾਗੀਦਾਰੀ ਹੋਣੀ ਚਾਹੀਦੀ ਆ ਅਤੇ ਇਸੇ ਕਰਕੇ ਚਾਹੇ ਆਪਾਂ ਇੱਥੇ ਆ ਕੇ ਆਪਣੇ ਗੁਰੂ ਘਰ ਜਿਹੜੇ ਹੈਗੇ ਜੀ ਉਹਨਾਂ ਦੀ ਸਥਾਪਨਾ ਕੀਤੀ ਅਤੇ ਉਸ ਤੋਂ ਬਾਅਦ ਗੁਰੂ ਘਰਾਂ ਦੀਆਂ ਕਮੇਟੀਆਂ ਤੋਂ ਬਾਅਦ ਗੁਰੂ ਘਰਾਂ ਦੇ ਜਿਹੜੇ ਪ੍ਰਬੰਧਕਾਂ ਨੇ ਅੱਗੇ ਚੱਲ ਕੇ ਜਿਹੜੇ ਆਪਣੇ ਬੱਚੇ ਹੈਗੇ ਆ ਜੀ ਉਹ ਪੋਲੀਟਿਕਸ ਦੇ ਵਿੱਚ ਗਏ ਔਰ ਬਹੁਤ ਵਧੀਆ ਨਾਮਣਾ ਜਿਹੜਾ ਹੈਗਾ ਜੀ ਉਹ ਖੱਟਿਆ। ਹੁਣ ਤੱਕ ਵੀ ਆਪਣੇ ਕੋਲ ਕਈ ਕੈਬਨਿਟ ਮਿਨਿਸਟਰ ਜਿਹੜੇ ਹੈਗੇ ਜੀ ਸਾਡੇ ਪੰਜਾਬੀ ਭਾਈਚਾਰੇ ਤੋਂ ਆਏ ਨੇ ਔਰ ਬਹੁਤ ਵੱਡੀਆਂ ਵੱਡੀਆਂ